मैनू तो इंज लग्या जिदा मैं किसी बाहरली कंट्री दे विच आ गया हुंदा। यह पंजाब है, पंजाब दे विच इदां दी जगह बनाती इन्हां ने भी जिथे थानू लगदा भी तुसी किसी बाहरली कंट्री दे विच आ जिदा सारे ब्रांड हैगे ने इत्थे, तुसी अपने बच्चों नाल फैमिली नाल तुसी आ सकते, बच्चों का बहुत वधिया एंटरटेनमेंट का प्रबंध किया, ट्रेना ट्रूनों च घूमने जिद बच्चों तुसी घुमा सकते, फैमिली नाल तुसी इत्थे आ सकते हैं। इस वीडियो थानू दसूंगा ये लोकेशन कित्थे दी है, कित्थे पै जांदी है, तो तुसी फैमिली नाल अपने फ्रेंडां नाल दोस्तां नाल जां अपनियां फ्रेंडणियां नाल कहने का भाव समझे तुम, तो इतने सारे ब्रांड है, तो मैं तो बहुत वधिया लगा, मैं तो ऐ लगा जिदा किसी मैं बाहरली कंट्री में आ गया हों। तो एक इस गुर इस वीडियो के गुरुद्वारा साहब थोड़ा दर्शन हो, गुरुद्वारा साहब का एक विलखण इतिहास है, तो यह कितने पैदा इस गुरु इस वीडियो वह भी थोड़ा दसूँगा मैं। तो फिर असी रस्ते खाधे पनीर वाले पकौड़े, बड़े स्वाद, तुम यह भी ट्राई करो जब तुम जाते इधर तो जरूर एक बार ट्राई करो। तो आप करते हैं वीडियो शुरू। मेरे वालों थानू सारू प्यार भरी सत श्री अकाल। जिदण रशिया तो आया उदन दे लगातार ही घूमन फिरन अज मैं टालदा सी अपने दोस्तों, वो कल मेरे कल पे हुए जाना मैं कर कल चलते, अज तो बस फिर तैयार होए गए, क्या 10 बजे तैयार हो, मैसेज आया सा ग्रुप बने तो मैसेज कहते 10 बजे तैयार हो जाने जाना, तो गड्डी भी थार लेके जानी हूँ, मैं कॉलेज लेकर थार हूँ, कॉलेज तो थार लेके तो फिर निकलते हैं, हाले प्रोग्राम इन्होंने कोई बनाने बस घूमने जाना, आए हो बस घूमने जाना। चलो भाई सब टाइम देना दंदा हूँ, मैं फैमिली नू भी दोस्तों भी बड़े दोस्तों छोटियां भी गरीबों भी अमीरों बैलेंस रखी दा, एक ये नहीं एक पैसे हो जाएगा। कल पटाके भी चलाए तुम देखे ले होने, कारण भी बहुत हैप्पी सी। जेडे जेडे बंदे ने जाना जब 10 बजे का टाइम देता कोई नहीं तैयार बैठा, हूँ मैं सारे फोन करे तैयार हो रहे जी। तुम कद नहीं जाओगे? वो चल फिर हम बंद सौन हम अपने घर भी तो बंदे आ गए तो मिलने, हम मिनट जो बंद काम पै जाता हूँ, मैं भाई बंदे मिलने आ गए थे चंडीगढ़ से, तो उड़ा करके थोड़े मगर मैं 10 मिनट उपर लेट, पूरे 10 बजे तैयार था, फिर मैं फोन करा, फिर वैसे उन्होंने मैंने फोन आया एक बंद के बच्चे, तो मैं हाँ भाई कहना तैयार है, मैं तैयार बैठा, कहना मैं भी तैयार होने लगा, फिर दूजे बंद फोन, फिर तीजे बंद फोन करे, मैं गलत दस चलते रहते वादे घट थोड़ी बहुत ही गल बंद मेरे डरते भी शायद जवाब दे दे ना चल जाया हूँ, कई दिन बेचारे कह रहे मैं कह रहे जाना मैं चल चल रहे। टाइम तो समय कि हो गया 11:15 हो चले, 10 बजे टाइम लता हो उस तो बाद भी इन्होंने पूरे 25-30 मिनट ले ले तैयार होने, तो हूँ आ रहा बंदा कहना आया मैं बाहर आ जा जान जाने के नेरा करते हैं, मैं पता लग जाते मन च क्या चलता भी शाम को बड़े कट्ठे बैठा मैं दिन तक बस टाइम ही पास करना इधर उधर तो घूमना लगता मैं आ गया घूम गई गड्डी गड्डी घूम रही है। चलो जी चल भाई मूसा नंबर चलने कार की पता मैंने लंगर छका गुरुद्वारे रब ने सुननी बहुत आ गया मैं खाली पुज गया हूँ, पर खाली तो सा प्रोग्राम बनया गुरुद्वारा ममताज जाने का, तो उत्थे जाकर तुम थोड़ा बहुत इतिहास दस दस गुरुद्वारा साहब का है, वैसे इधर पर खाली के मुड़े आता रस्ता जो तुम इधर गुरुद्वारे साहब न आना तो इतने पुछ लियो आ गए, असं गुरुद्वारा ममताज जाना तो असं पुछ के ही आ रहे हैं, जब लोकेशन ला लियो तो असं पुछ के जा रहे हैं, दो बंद पुछे अस पिछे सामने गुरुद्वारा साहब दिखने लग गया, सामने गुरुद्वारा साहब दिखने लग गया, तो बंदे ने कहा अगर मोटर दे मुड़ना हूँ थोड़ा फिर थोड़ा जहा भुलेखा पै रहा भी आही रोड जाना को अगे जाना गुरुद्वारा साहब का, तो मिले गया भाई अगे चढ़ाई जाओगे हूँ गुरुद्वारा साहब थोड़ा इतिहास करके ना थोड़ी सा झगड़ा होया इत्थे दा, हुण सामने लिखे इत्थे इतिहास 75 सिंह जो फट ज्यादा लगे हुए थे ना वह कोटला नहंग रहा कोटला नहंग जो नहंग खां सी वह अंदर पिया इतने जो इतिहास लिखा हुआ
ਤੁਹਾਨੂੰ ਦੱਸਦਾ ਅੱਗੇ ਜਾ ਕੇ ਬਾਕੀ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਭੱਠਾ ਸਾਹਿਬ ਗੁਰਦੁਆਰਾ ਆਏ ਸੀ ਭੱਠਾ ਸਾਹਿਬ ਉਹਨਾਂ ਦਾ ਨਾਮ ਬਚਿੱਤਰ ਸਿੰਘ ਸੀ ਬਚਿੱਤਰ ਸਿੰਘ ਬਹੁਤ ਖਾਇਲ ਸੀ ਅਤੇ ਉਹ ਭੱਠਾ ਸਾਹਿਬ ਨਿਹੰਗ ਸਿੰਘ ਦੇ ਘਰਾਂ ਰਹਿ ਗਿਆ ਸੀ ਅਤੇ ਜਦੋਂ ਉਹ ਘਰਾਂ ਰਿਹਾ ਸੀ ਜਦੋਂ ਪਿੱਛੋਂ ਤੋਂ ਜਿਹੜੇ ਫਿਰ ਪਿੱਛਾ ਕਰ ਰਹੇ ਸੀ ਸੈਨਾਮੇ ਉਹਨਾਂ ਫਿਰ ਨਾ ਬਚਿੱਤਰ ਨਿਹੰਗ ਸਿੰਘ ਨੇ ਆਪਣੀ ਧੀ ਨਾਲ ਪਾਤਾ ਸੀ ਕਿਹਾ ਸੀ ਵੀ ਇਹ ਮੇਰਾ ਜਵਾਈ ਪਿਆ ਮੇਰੀ ਧੀ ਨਾਲ ਪਿਆ ਉਸ ਤੋਂ ਬਾਅਦ ਜਿਹੜੀ ਧੀ ਸੀ ਉਸਦਾ ਨਾਂ ਸੀ ਮਮਤਾਜ ਮਮਤਾਜ ਨੇ ਫਿਰ ਕਹਿਤਾ ਸੀ ਵੀ ਮੈਂ ਹੁਣ ਉਹਨਾਂ ਨੂੰ ਆਪਣਾ ਪਤੀ ਮੰਨ ਲਿਆ ਜਿੱਦਾਂ ਥੋੜ੍ਹਾ ਪਤਾ ਮੈਨੂੰ ਇਤਿਹਾਸ ਦਾ ਪਤਾ ਉਹ ਚੜ੍ਹਾਈ ਸਾਹ ਚੜ੍ਹਦਾ ਆ ਗਏ ਜੀ ਗੁਰਦੁਆਰਾ ਸਾਹਿਬ ਇੱਥੇ ਜੇ ਇਤਿਹਾਸ ਕੁਛ ਗਲਤ ਬੋਲਿਆ ਗਿਆ ਤਾਂ ਮਾਫ਼ ਕਰਿਓ ਜਿੰਨਾ ਸਾਨੂੰ ਪਤਾ ਬਹੁਤ ਟਾਈਮ ਦੀ ਰੀਝ ਸੀ ਗੁਰਦੁਆਰਾ ਸਾਹਿਬ ਨੂੰ ਦੇਖਣ ਦੀ ਅਤੇ ਇੱਥੋਂ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਵੀ ਦਿਖਦਾ ਉੱਥੋਂ ਦਿਖਦਾ ਥੋੜ੍ਹਾ ਹਲਕਾ ਜਦੋਂ ਮੌਸਮ ਬਹੁਤ ਸਾਫ਼ ਹੁੰਦਾ ਨਾ ਪਰ ਭੱਠਾ ਸਾਹਿਬ ਗੁਰਦੁਆਰਾ ਦੇ ਗੁਰਦੁਆਰਾ ਸਾਹਿਬ ਦਿਖਦਾ ਹੈ ਕਿ ਬਹੁਤ ਹਾਈਟ ਪਰ ਆ ਗੁਰਦੁਆਰਾ ਸਾਹਿਬ ਸਾਨੂੰ ਉੱਪਰ ਜਾ ਕੇ ਦਿਖਾਉਂਦੇ ਉਹਨਾਂ ਸਮਿਆਂ ਦਾ ਖੂਹ ਇੱਥੇ ਹੁਣ ਤਾਂ ਚਲੋ ਬੰਦ ਕਰਿਆ ਹੋਇਆ ਦੋ ਕਿੱਦਾਂ ਬਣਾਇਆ ਹੁਣ ਇੱਟ ਜਿਹੜੀ ਪੁਰਾਣੀ ਇੱਟ ਲੱਗੀ ਹੋਈ ਹੈ ਬਹੁਤ ਸੋਹਣਾ ਵਿਊ ਹੈ ਜਿਵੇਂ ਮੈਂ ਕਹਿੰਦਾ ਇੱਥੋਂ ਹਿਮਾਚਲ ਸ਼ੁਰੂ ਹੋ ਜਾਂਦਾ ਹੁਣ ਨਾ ਬਾਈ ਬੱਦੀ ਇਹ ਸਾਡਾ ਪੰਜਾਬ ਹੈ ਅਤੇ ਇਹ ਸਾਡਾ ਹਿਮਾਚਲ ਇੱਧਰ ਅਤੇ ਪੂਰਾ ਪਹਾੜ ਹੈ ਆਹ ਵੀ ਸਾਹਮਣੇ ਜੋ ਦੇਖਦੇ ਸਾਹਮਣੇ ਪੰਜਾਬ ਇਹ ਗੁਰਦੁਆਰਾ ਸਾਹਿਬ ਵੀ ਪੰਜਾਬ ਵਿੱਚ ਹੈ ਬਾਰਡਰ ਏਰੀਆ ਜਿਹੜਾ ਨਦੀਆਂ 'ਚ ਨਾ ਵੀ ਨਦੀਆਂ 'ਚ ਤੁਸੀਂ ਦੇਖਦੇ ਲਾਲ ਮਿੱਟੀ 'ਚ ਮੈਂ ਕਹਿੰਦਾ ਇੱਥੋਂ ਹੜ ਕੇ ਜਾਂਦੀ ਸਾਡੇ ਵਾਲੀ ਸਾਈਡ ਆਹ ਵੀ ਕਹਿੰਦੇ ਨੇ ਪਣਾ ਉਹ ਦੇਖ ਉੱਧਰ ਜਿਹੜੇ ਪਰ ਮੀਂਹ ਪੈਂਦਾ ਜਿਹੜੀ ਲਾਲ ਲਾਲ ਜਾਂ ਨਦੀਆਂ ਵਿੱਚ ਚੱਲਦਾ ਫਿਰ ਪਾਣੀ ਇੱਥੋਂ ਜਾਂਦਾ ਫਿਰ ਇਹ ਪਹਾੜ ਉੱਪਰ ਤਾਂ ਖੁਰੀ ਜਾਂਦੇ ਆ ਸਾਨੂੰ ਦਿਖਾਉਂਦਾ ਜਿੱਥੋਂ ਅਸੀਂ ਇੱਧਰੋਂ ਆਏ ਅਸੀਂ ਆਏ ਦੀ ਗੁਰਦੁਆਰਾ ਮਮਤਾਜ ਸਾਹਿਬ ਆਹ ਸੜਕ ਨੂੰ ਆਏ ਅਸੀਂ ਮੌਸਮ ਸਾਫ਼ ਹੋ ਤਾਂ ਕਿੰਨਾ ਸੋਹਣਾ ਵਿਊ ਹੋਣਾ ਇੱਧਰ ਨੂੰ ਪੂਰਾ ਹਰਿਆ ਭਰਿਆ ਸਾਡਾ ਦੇਖੋ ਤਾਂ ਇਲਾਕਾ ਇਹ ਸਾਡੇ ਤੋਂ ਮੈਂ ਕਿਹਾ ਵੀ ਇਹ 20 ਜਾਂ 25 ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਹੈ ਤੁਹਾਨੂੰ ਦੱਸ ਰੋਪੜ ਕਿਹੜੀ ਸਾਈਡ ਹੈ ਉੱਥੋਂ ਗੁਰਦੁਆਰਾ ਸਾਹਿਬ ਦਿਖਦਾ ਜਦੋਂ ਮੌਸਮ ਸਾਫ਼ ਹੁੰਦਾ ਇੱਧਰ ਨੂੰ ਉਹ ਸਾਹਮਣੇ ਰੋਪੜ ਜਿੱਥੋਂ ਨਾਲ ਦਿਖਦਾ ਨਾ ਇੱਥੇ ਸਾਹਮਣੇ ਇੱਥੇ ਜਦੋਂ ਮੌਸਮ ਸਾਫ਼ ਹੁੰਦਾ ਗੁਰਦੁਆਰਾ ਸਾਹਿਬ ਦਿਖਦਾ ਹੁੰਦਾ ਇਹ ਉਹ ਸਾਹਮਣੇ ਥਰਮਲ ਪਲਾਟ ਹੈ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਉੱਥੋਂ ਨਾ ਫਿਰ ਜਦੋਂ ਮੌਸਮ ਹੈ ਪੂਰਾ ਸਾਫ਼ ਹੁੰਦਾ ਥੋੜ੍ਹਾ ਥੋੜ੍ਹਾ ਇੱਥੇ ਝਲਕ ਜੀ ਪੈਂਦੀ ਟਿੱਬੀ ਸਾਹਿਬ ਗੁਰਦੁਆਰੇ ਦੀ ਵੀ ਇੱਥੇ ਦੁੱਖਣ ਇੰਨਾ ਜ਼ੂਮ ਨਹੀਂ ਹੈ ਕੈਮਰੇ ਦਾ ਲੰਗਰ ਹਾਲ ਸੱਚੀਆਂ ਹੋ ਜਾਂਦੀਆਂ ਜਦੋਂ ਮੈਂ ਨਾ BSF ਦੇ ਆਪਣੇ ਪੇਪਰ ਜਮ੍ਹਾਂ ਕਰਾਏ ਤੇ ਹੁਣ ਪਿਛਲੇ 2 ਕੁ ਦਿਨ ਪਹਿਲਾਂ ਤੇ ਕਿਸੇ ਬੰਦੇ ਨੇ ਛਿੱਕ ਮਾਰੀ ਦੀ ਮੈਨੂੰ ਵੀ ਕੋਈ ਨਾ ਕੋਈ ਗਲਤੀ ਹੋ ਗਈ ਹੁਣ ਉਹਨਾਂ ਨੇ ਮੇਰੇ ITR ਦੇ ਪੇਪਰ ਦੁਆਰੇ ਮੰਗ ਲਏ ਇੱਕ ਸਾਲ ਦੇ ਵਿੱਚ ਭੁੱਲ ਗਏ ਸੀ ਅਤੇ ਨਾਲੇ ਮੇਰਾ ਪੁਰਾਣਾ ਪਾਸਪੋਰਟ ਮੰਗ ਲਿਆ ਹੁਣ ਮੈਨੂੰ ਜਾਣਾ ਪੈਣਾ ਜਲੰਧਰ ਸਾਡਾ ਇੱਧਰ ਦਾ ਸਾਰਾ ਪ੍ਰੋਗਰਾਮ ਕੈਂਸਲ ਹੋ ਕੇ ਨਹੀਂ ਅਸੀਂ ਚੰਡੀਗੜ੍ਹ ਅਲਾਂਟੇ ਮਤਲਬ ਬਹੁਤ ਪਾਸੇ ਘੁੰਮਣਾ ਦਾ ਅੱਜ ਹੁਣ ਜਲੰਧਰ ਘੁੰਮਾਂਗੇ ਬੈਠੋ ਬਈ ਆ ਜਾਓ ਹੁਣ ਚੱਲਿਆ ਜਲੰਧਰ ਸਿੱਧਾ ਇੱਥੋਂ ਸਿੱਧਾ ਘਰ ਘਰ ਤੋਂ ਪਾਸਪੋਰਟ ਚੱਕ ਕੇ ਜਲੰਧਰ ਨੂੰ ਗੱਡੀ ਦਾ ਬਦਲੀ ਜਦੋਂ ਮਹਾਰਾਜ ਦਾ ਹੁਕਮ ਬੰਦਾ ਸੋਚਦਾ ਕੁਝ ਤੇ ਬਣਦਾ ਕੁਝ ਹੈ ਕਦੇ ਹੋਇਆ ਵੀ ਜਿੱਦਾਂ ਜਿਹੜੇ ਬੰਦੇ ਨੇ ਇਹ ਚੀਜ਼ ਸੋਚੀ ਵੀ ਉੱਦਾਂ ਹੋਇਆ ਹੋਵੇ ਤੁਹਾਡੇ ਨਾਲ ਹੋਇਆ ਕਦੇ ਇੱਦਾਂ ਵੀ ਆਹ ਚੀਜ਼ ਮੈਂ ਸੋਚੀ ਹੈ ਵੀ ਇੱਦਾਂ ਹੋ ਗਿਆ ਸਾਨੂੰ ਡਾਕੂਮੈਂਟ ਫੜਾ ਗਿਆ ਮੇਰਾ ਪਾਸਪੋਰਟ ਪੇਪਰ ਫੜਾ ਤੇ ਨੇ ਅਤੇ ਮੈਂ ਗੱਡੀ ਫੜ ਲਏ ਆ ਜਾ ਰਿਹਾ ਇੱਧਰ ਚੱਲ ਹੁਣ ਦੱਬਦੇ ਗੱਡੀ ਜਲੰਧਰ ਨੂੰ ਆਰਾਮ ਨਾਲ ਬਹਿ ਜਾਓ ਭਾਈ ਜਿਹਨੇ ਸੋਣਾ ਸੌ ਲਓ ਡੇਢ ਘੰਟਾ ਲੱਗਣਾ ਇੱਥੇ ਪੂਰਾ ਜਲੰਧਰ ਨੂੰ ਪਿਛਲੀ ਵਾਰ ਪਾਸਪੋਰਟ ਜਮ੍ਹਾਂ ਕਰਾਉਣ ਆਇਆ ਸੀ ਨਾ ਇੱਥੇ BSF ਦੇ ਵਿੱਚ ਅਤੇ ਇੱਥੇ ਹੁਸ਼ਿਆਰਪੁਰ ਦੇ ਅਸੀਂ ਪਨੀਰ ਦੇ ਪਕੌੜੇ ਖਾਧੇ ਤੇ ਮੈਂ ਫਿਰ ਇੱਥੇ ਰੁਕੇ ਹੈਂ ਇੱਥੇ ਰੁਕਿਆ ਫਿਰ ਤੁਹਾਨੂੰ ਪਨੀਰ ਹਾਂ ਆ ਜਾਓ ਫਿਰ ਭਾਈ ਸਾਡਾ ਹੀ ਬੰਦਾ ਮਿਲ ਗਿਆ ਸਾਨੂੰ ਕੌਫੀ ਕੌਫੀ 3 ਕੌਫੀ ਬਸ ਲਓ ਜੀ ਆ ਗਏ ਸਾਡੇ ਪਨੀਰ ਦੇ ਪਕੌੜੇ ਗਰਮਾ ਗਰਮ ਲਓ ਜੀ ਉਹਦਾ ਕੰਮ ਨਿਬੜਿਆ
ਫਿਰ ਦੁਆਰੇ ਬਹੁਤ ਇਨਕੁਆਇਰੀ ਕਰੀ ਇੰਨਾ ਸੁਗਰ ਮੈਂ ਸਾਰੇ ਡਾਕੂਮੈਂਟ ਲੈ ਗਿਆ ਤਾ ਜਿਹੜੇ ਉੱਦਣ ਲੈ ਗਿਆ ਤਾ ਨਾਲ ਜਿਹੜਾ ਕਿ ਟਰੈਕਿੰਗ ਨੰਬਰ ਦਿੱਤਾ ਉਹ ਦਿਖਾਇਆ ਅਤੇ ਸਲਿੱਪ ਪੈਸਿਆਂ ਦੀ ਉਹ ਦਿਖਾਈ ਪਰ ਵੈਸੇ ਮੈਂ ਹੁਣ ਮੇਰਾ ਉਹਨਾਂ ਨੇ ਪਾਸਪੋਰਟ ਲੈ ਲਿਆ ਮੈਨੂੰ ਕੋਈ ਸਲਿੱਪ ਦਿੱਤੀ ਨਹੀਂ ਮੈਂ ਤਾਂ ਗੱਲ ਇਹ ਕਹੂੰਗਾ ਜੇ ਕਿਸੇ ਨੇ ਭਾਈ BSF ਦਾ ਟਾਈਮ ਲੈਣਾ ਤਾਂ ਜਲੰਧਰ ਦਾ ਨਾ ਲਿਓ ਤਾਂ ਚੰਡੀਗੜ੍ਹ ਦਾ ਲਿਓ ਚੰਡੀਗੜ੍ਹ BSF ਬੜੀ ਘੈਂਟ ਆ ਯਾਰ ਉਹ ਮੈਨੂੰ ਟਾਈਮ ਜਿਹੀ ਪਾਸ ਲੱਗਿਆ ਇੱਥੇ ਯਾਰ ਉਹ ਰੂਡਲੀ ਜਿਹੀ ਬਿਹੇਵ ਕਰਨ ਗੱਲ ਨਾ ਕੋਈ ਬਾਤ ਨਾ ਪਰ ਮੁਲਕ ਵੀ ਬਹੁਤ ਭੀੜ ਲੱਗੀ ਵੀ ਬਾਈ ਪੁੱਛੋ ਨਾ ਸਾਰਾ ਇੰਡੀ ਪੰਜਾਬ ਬਾਹਰ ਨੂੰ ਚੱਲਿਆ ਬਾਈ ਰਹਿ ਵੀ ਜਾਓ ਇੱਥੇ ਇੱਥੇ ਨਾ ਕਿ ਬਾਹਰ ਬਹੁਤ ਬੋਡੀ ਬਿਲਡਰ ਹੈ ਖੜ੍ਹਾ ਬਾਹਰ ਇੱਕ ਨਾ ਬੰਦਾ ਫੋਟੋ ਖਿੱਚਣ ਲੱਗ ਗਿਆ ਮੈਂ ਕਹਿੰਦਾ ਹਾਂ ਕਹਿੰਦਾ ਫੋਟੋ ਕਦੇ ਖਿੱਚੀ ਆ ਮੈਂ ਤੁਹਾਨੂੰ ਕਹਿ ਲੈਣਾ ਕਹਿੰਦਾ ਮੈਂ ਖਿੱਚੀ ਫਿਰ ਕਿਆ ਹੋ ਗਿਆ ਲੜਨ ਲੱਗੇ ਦਸ ਵਿੱਚ ਯਾਰ ਪਹਿਲਾਂ ਹੁਣ ਦੇਖ ਐਂ ਦੀ ਰੋਂ ਤਾਂ ਸਾਲਾ ਉਹ ਨਹੀਂ ਆਉਂਦਾ ਹੁਣ ਉੱਪਰ ਘੁੰਮਣਾ ਪਊਗਾ ਫਿਰ ਪੱਪਾ ਨੂੰ ਘੁੰਮਾਉਂਦੇ ਪਹਿਲੀ ਬਹੁਤ ਸਾਫ਼ ਮੰਦੂ ਹੀ ਫਾਟਵਾ ਪਾਣੀ ਜੇ ਨਹੀਂ ਹਜੇ ਨਹੀਂ ਪਾਣੀ ਖਤਮ ਹੋਇਆ ਮੈਂ ਪਤਾ ਕੀ ਪਾਤਾ ਮੈਂ ਪਾਣੀ ਬਸ ਕਰ ਬਸ ਕਰੋ ਬਸ ਥੋੜ੍ਹੀ ਵੱਡ ਗਈ ਵੀਡੀਓ ਬਣ ਗਈ ਨੈੱਟ ਪਰ ਪੈ ਗਏ ਤੁਸੀਂ ਬਹੁਤ ਸੇਵਾ ਕਰਦੇ ਹਾਂ ਲਓ ਜੀ ਤੁਹਾਨੂੰ ਇੰਡੀਆ ਦੇ ਵਿੱਚ ਬਾਹਰ ਵਾਲੀ ਫੀਲਿੰਗ ਦਵਾਉਂਦੇ ਹੁਣ ਲਾ ਵੀ ਗੱਡੀ 'ਤੇ ਪਾਰਕ ਫਿਰ ਕਿਤੇ ਅੱਗਿਓ ਲੈ ਜਾ ਲੈ ਇੱਥੇ ਕਿ ਐਂ ਲੱਗਦਾ ਜਿੱਦਾਂ ਕਿਸੇ ਬਾਹਰਲੀ ਕੰਟਰੀ 'ਚ ਆ ਗਏ ਹੁੰਦੇ ਆ ਸਕਿਉਰਟੀ ਗਾਰਡ ਚਾਰੇ ਪਾਸੇ ਡਰਾਈਵ ਥਰੂ ਉਹ ਦੇਖੋ KFC ਮੈਕਡੀ ਫਲਾਣਾ ਟਮਕਾਣਾ ਮਕਾਣਾ ਉਹ ਪੰਮੇ ਦੀ ਦੁਕਾਨ ਵੀ ਆ ਗਈ ਗੱਡੀ ਦਾ ਇੱਥੇ ਵੜਦੀ ਆ ਜਿੱਥੇ ਮਰਜ਼ੀ ਵੜਦੇ ਇੱਥੇ ਵੜਦੇ ਵੜ ਇੱਥੇ ਵੜਦੇ ਚੱਲ ਪੰਮੇ ਦੇ ਜਾ ਕੇ ਆਉਂਦੇ ਪੰਮੇ ਕੋਲ ਜਾ ਕੇ ਆਉਂਦੇ ਉਹਦੇ ਲਿਫਟ ਲੱਗੀ ਦੇਖ ਚੀਜ਼ਾਂ ਤਾਂ ਬਹੁਤ ਇੱਥੇ ਯਾਰ ਫੋਟਾ ਖਿੱਚੋ ਇੱਥੇ ਇਹ ਜਿਹੜੀ ਜਗ੍ਹਾ ਨਾ ਜਲੰਧਰ ਟੱਪ ਕੇ ਥੋੜ੍ਹਾ ਜਿੱਥੇ ਹਵੇਲੀ ਦੇ ਥੋੜ੍ਹਾ ਅੱਗੇ ਆ ਗਿਆ ਫੂਡ ਪਲਾਜ਼ਾ ਬਣਿਆ ਹੋਇਆ ਇੱਥੇ ਆਦਕ ਇੱਥੇ ਕਿਸੇ ਨੇ ਦੂਜੇ ਘੁੰਮ ਘੁੰਮ ਕੇ ਫੋਟੋ ਖਿੱਚਣੀ ਹੋਵੇ ਆਦਕ ਸਾਹਮਣੇ ਖਿੱਚ ਰਿਹਾ ਮੈਂ ਕਹਿੰਦਾ ਜੇ ਕਿਤੇ ਇੱਥੇ ਸ਼ਾਮ ਨੂੰ ਆਵੇ ਤਾਂ ਫੁਆਰੇ ਫੁਰੇ ਚੱਲਦੇ ਹੋਣੇ ਲਾਈਟਿੰਗ ਬਹੁਤ ਸੋਹਣੀ ਹੋ ਕਿਤੇ ਮਾਰਾਂ ਕਿਤੇ ਸ਼ਾਮ ਨੂੰ ਵੀ ਗੇੜਾ ਹੈ ਨਹੀਂ ਕੋਈ ਤਾਂ ਸ਼ਾਮ ਨੂੰ ਵੀ ਮਾਰਾਂ ਗੇੜਾ ਅਤੇ ਮੈਂ ਕਿਹਾ ਮਾੜੀ ਮੋਟੀ ਸ਼ੋਪਿੰਗ ਵੀ ਕਰ ਲਈਏ ਮੁੰਡੇ ਉਹ ਵਿੰਟਰ ਵਾਲਿਆਂ ਪਰ ਔਫ ਨਹੀਂ ਹੈਗਾ ਅਤੇ ਜਿਹੜੇ ਸਮਰ ਵਾਲੇ ਉਹਨਾਂ ਪਰ ਔਫ ਲੱਗੀ ਹੋਈ ਹੈ ਚਲੋ ਦੇਖਦੇ ਬਾਕੀ ਉੱਧਰੋਂ ਅਸੀਂ ਇੱਧਰ ਆ ਗਏ ਹਾਂ ਦੋ ਪੋਰਸ਼ਨ ਬਣੇ ਹੋਏ ਆ ਬਹੁਤ ਵਧੀਆ ਯਾਰ ਉਹ ਪਰਲੇ ਪਾਸੇ ਜਾ ਕੇ ਆਈ ਯਾਰ ਉੱਧਰ ਬੱਚਿਆਂ ਦਾ ਮੈਨੂੰ ਪਰਲੇ ਪਾਸੇ ਨਾ ਆ ਜੋ ਐਂਡ ਕਰਕੇ ਆਈ ਯਾਰ ਫਿਰ ਇਹ ਸਾਡੇ ਫਿਰ ਬੱਚਿਆਂ ਦਾ ਹੀ ਬਣਾਇਆ ਹੋਇਆ ਪੂਰਾ ਇੰਟਰਟੇਨਮੈਂਟ ਕਰਾਇਆ ਪੂਰਾ ਇਹਨਾਂ ਨੇ ਯਾਰ ਕਿਆ ਬਾਤ ਆ ਯਾਰ ਜਲੰਧਰ ਵਾਲਿਆਂ ਦੇ ਯਾਰ ਸਾਰੇ ਬ੍ਰਾਂਡ ਹੈਗੇ ਆ ਤਾਂ ਇੱਥੇ ਯਾਰ ਹਾਂ ਇੱਧਰ ਉਹ ਟੋਮੀ ਵੀ ਹੈਗਾ ਇੱਧਰ ਉੱਪਰ ਆਹ ਦੇਖ ਲਓ ਮੈਂ ਆ ਗਿਓ ਭਾਈ ਆਹ ਜੇ ਕਿਸੇ ਨੂੰ ਜ਼ਿਆਦਾ ਠੰਡ ਲੱਗਦੀ ਹੈ ਜੇ ਕਿਸੇ ਨੂੰ ਜ਼ਿਆਦਾ ਠੰਡ ਲੱਗਦੀ ਹੈ ਨਾ ਲੜਕੀ ਸਰਦੇ ਪਾ ਲਈ ਠੰਡ ਦੇ ਗਿਫਟ ਕਰਦੇ ਜਾ ਲੈ ਲਾ ਯਾਰ ਜਾ ਬਸ ਆਡੇ ਰਾਜ ਤੋਂ ਨਿਕਲ ਕੇ ਉੱਧਰ ਹੁਣ ਚੱਲਦੇ ਹਾਂ ਟੀ ਸ਼ਰਟਾਂ ਵਿੰਟਰ ਵਾਲੇ ਸ਼ੁਰੂ ਹੋ ਚੱਲੇ ਹੁਣ ਤਾਂ ਵਿੰਟਰ ਵਾਲੇ ਜ਼ਿਆਦਾ ਆ ਗਏ ਇੱਕ ਵਾਰੀ ਉੱਪਰੋਂ ਵਿਊ ਦਿਖਾ ਦੇਵਾਂ ਬਹੁਤ ਸੋਹਣਾ ਆ ਜੰਗ ਕਪਲ ਬਹੁਤ ਆਏ ਹੋਏ ਜ਼ਿਆਦਾ ਇੱਥੇ ਅਸੀਂ ਲੋਕਾਂ ਦੇ ਹਾਲ ਦੇਖ ਰਹੇ ਹਾਂ ਖੜ੍ਹ ਕੇ ਉੱਪਰ ਕਿੱਦਾਂ ਕਿੱਦਾਂ ਲੋਕ ਫੋਟੋ ਖਿਚਾ ਰਹੇ ਆ ਲੋਕ ਕਹਿ ਰਹੇ ਹੋਣਾ ਵੀ ਅਸੀਂ ਕਿਸੇ ਬਾਹਰਲੀ ਕੰਟਰੀ ਆਏ ਹੋਏ ਹਾਂ ਇੱਕ ਜਗ੍ਹਾ ਨਾ ਉਹ ਸਾਹਮਣੇ ਖੜ੍ਹੇ ਸੀ ਇੱਥੇ ਫੋਟੋ ਖਿਚਾਉਣ ਨੂੰ ਸੋਚ ਰਹੇ ਹਾਂ ਪਰ ਉਹ ਸਾਈਡ ਨਹੀਂ ਹੋ ਰਹੇ ਹੈਗੇ ਧੱਕੇ ਨਾਲ ਜਾਣਾ ਪੁੱਣ ਜਾਣਾ ਪੈਣਾ ਧੱਕੇ ਨਾਲ ਚੱਲੇ ਚਲੋ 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 ਲੋ ਚਲੋ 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 ਬਸ ਹੋ ਗਈ ਮੈਂ ਖਤਮ ਕਰਦੀ ਵਿੱਚ ਜਿਹੜੀ ਚੀਜ਼ ਕਰਕੇ ਅਸੀਂ ਇੱਥੇ ਖੜ੍ਹੇ ਤਾਂ ਉਹ ਸਾਨੂੰ ਮਿਲ ਗਈ ਇੱਥੇ ਅਸੀਂ ਮੋਬਾਈਲ ਦਾ ਚਾਰਜਰ ਲੈਣਾ ਤਾਂ ਅਤੇ ਮਿਲ ਗਿਆ